ਮੂੰਗੀ ਨੂੰ 22 ਦਿਨਾਂ ਤੋਂ ਪਾਣੀ ਲਾ ਰਹੇ ਹਾਂ ਜੀ। ਇਹ ਮੂੰਗੀ ਦੀ ਬਿਜਾਈ ਆਪਾਂ 4 ਮਈ ਨੂੰ ਕੀਤੀ ਸੀ ਜੀ। ਅਤੇ ਜਿਹੜੀ ਲਾਈਟ ਆ ਹੁਣ 1:30 ਤੋਂ 5:30 ਆ ਰਹੀ ਆ। ਅਤੇ ਆਹ ਮੂੰਗੀ ਵੀ ਹੁਣ ਪਾਣੀ ਮੰਗਣ ਲੱਗ ਗਈ ਅਤੇ ਜਿਹੜੀ ਲਾਈਟ ਆ ਉਹ ਘੱਟ ਆ ਰਹੀ ਆ। ਜਿਹੜੇ ਸੂਏ ਵੀ ਆ ਉਹ ਸੁਕਾ ਦਿੱਤੇ ਆ। ਅਤੇ ਜਿਹੜੀ ਮੂੰਗੀ ਆ ਹੁਣ ਕੁਛ ਰਹਿੰਦੀ ਆਪਣੀ ਉਹ ਪਾਣੀ ਬਿਨਾਂ ਖਰਾਬ ਹੋ ਰਹੀ ਆ। ਅਤੇ ਦੇਖੋ ਮੂੰਗੀ ਕੰਬਲਾਈ ਜਾਂਦੀ ਆ। ਅਤੇ ਬਾਕੀ ਪਾਣੀ ਲਾਉਣ ਤੋਂ ਬਾਅਦ ਕਿਹੜੀ ਸਪਰੇਅ ਕਰਾਂਗੇ ਉਹ ਵੀ ਦੱਸਾਂਗੇ। ਬਣੇ ਰਹੋ ਜੀ ਤੁਸੀਂ ਆਪਣੇ ਪੇਜ ਨਾਲ। ਧੰਨਵਾਦ।